बयानबाजी जी साडे कोल कल्ली बयानबाजियां ही रह गईआं पंजाब ते हरियाणे कोल। कहिंदे माल मालकां दा मशहूरी कंपनी दी माल साडा है ते लै गया साडे तों खोह के केंद्र सरकार। अज किहदे कोल है चंडीगढ़ कलेम चाहे पंजाब असी मता पाया भी साडा है पंजाब चंडीगढ़। हरियाणे वाले अज अपना सैशन बुला के आई मता वह पा देणगे, दो चार निखेधियां कर देणगे साडे वाले मते दियां, बाकी वह कह देणगे भी साडा है ना किते जाणा। पर सच्चाई आ है किसी नूं किन्नी कौड़ी लगे भी अज चंडीगढ़ की मलकीयत जिहड़ी है केंद्र सरकार कोल हैगी ते उह ही उहनूं जिस तरह मैं कल भी ट्वीट च कहा सीगा भी दो बिल्लियां लड़दियां रह गईआं ते विच तीजी जिहड़ी धिर सीगी उह लै के जिहड़ी रोटी सी उह लै के ते पेट ते चढ़ गए श्रीमान जी। उही पंजाब दे नाल हो रहा है। इस कॉन्टेक्स्ट च कह रहे हैं भी चंडीगढ़ जिहड़ा है एक अजिहा यूटी है जिहदा बजट सरपलस बजट होंदा है। जिन्ना उत्थे दा रेवन्यू है चंडीगढ़ दा वह उत्थे दे खर्चे नालों ज़्यादा है, रेवन्यू ज़्यादा है खर्चा घट है, तो वह पैसा कित्थे जांदा है? केंद्र सरकार कोल। इनफैक्ट नॉट ओनली रेवन्यू जिहड़ा रूटीन च आंदा है, उन्होंने जमीना बेचियां चंडीगढ़ दियां। जमीन तो साडी सी 60-40 दे रेशो च, पंजाब हरियाणा 60-40 दे रेशो च वंडिया गया। सो अगर उस फॉर्मूले च लिया जाए 60% पंजाब का 40% हरियाणे का। IT सिटी बनाई गई, अज वड्डे वड्डे मॉल बन रहे, इंडस्ट्री के अंदर ऑक्शनज हो रही हैं, 1000 करोड़ रुपया की ऑक्शन हो रही है। जमीन तो साड़ी है, पैसा तो नहीं मिल रहा सानू, किहदे कोल जा रहा? केंद्र सरकार कोल। अज होना तो आ चाहिए सीगा भी पंजाब विधानसभा च खड़े होकर मता पास होंदा भी आ जिहड़ी जमीना बेचियां जिहड़ा रेवन्यू इकट्ठा होया वो जिहड़ा सरपलस आ सानू दिओ 60-40 दे रेशो दे विच, जिहड़ी जमीन बेची है तो साड़ी है, साडा एक परमानेंट जिहड़ा सीगा एसेट सीगा तुसीं बेच खादा, बाच तो नहीं मिलना। जे कल सवेरे पंजाब नूं तुसीं इहदी चाबी पकड़ा भी दिंदे हो रहने दी, पर उहदा माल तो बिक गया। कोई पारसवनाथ नूं बेचता, कोई इन्हां नूं एयरटेल वाले नूं बेचता, कोई गोडरेज वाले आए बैठे एडे एडे उन्होंने बना रखे उत्थे अपने सेंटर सर्विस सेंटर बनाई बैठे है। पैसा तो केंद्र सरकार लै गया, कोई इन्हां मलाई वह खा गए, असीं इत्थे आपस च भरा दो लड़ी जाने। सो इस गल नूं दोनों धिरां नूं समझना चाहिए, पंजाब ते हरियाणे की पब्लिक इस गल नूं समझदी है, लीडरां दी मजबूरी है। अग इत्थों लगी है, दिल्ली वाले ने अग लाती ना, इंपलॉइज़ ने सेंट्रल सर्विसिज रूल मंगे ना, कोई डिमांड हुई ना, कोई प्रोटेस्ट होया ना ही कोई ईवन किसी ने मेमोरेंडम दिता जाके भी सानू सर्विस रूल ला दिओ। उन्होंने दिल्लियों आके अमित शाह जी ने मानयोग जिहड़े होम मिनिस्टर है उन्होंने अनाउंस करता ते लड़ी असीं दोनों जाने इत्थे, बिना मतलब कड़त्तन पैदा होगी आपस दे विच। आ जिहड़ा भाईचारक सांझ किसानी अंदोलन दे दौरान बणी सी इत्थे सिंघू ते टिकरी बॉर्डर ते वह खेरू खेरू हो जूगी। मैं तो उस करके बेनती गल की सी भी देखियो समझदारी नाल काम लैण, लीडर्स जिहड़े है स्टेट्समैनशिप की लोड़ है, इवें उन्हां दे इशारियां दे उन्हां दी चाल दे अंदर ना आपां बन जाइए। बहुत मुश्किलां नाल भाईचारक सांझ बनी है, इहनूं बना के रखिए। ये बड़े देखो आ जिहड़ा मुद्दा बड़ा कॉम्प्लीकेटिड मुद्दा है, तुसीं तां गल करी जांदे दो सूबियां दे विच। आ ताज़ा ताज़ा तुसीं देख लो जिस तरह रशिया ते यूक्रेन दा की झगड़ा है, उत्थे भी जिवें आज हरियाणे वाले कह रहे हैं भी हमें हिंदी भाषी इलाके चाहिए, हिंदी भाषी इलाके तो असी हाँ बोर फाजिलका ही हाँ जिन्हों के उत्ते अख रखी बैठे। उस तरह ही उत्तर रशिया तो यूक्रेन का डोनबास जिहड़ा एरिया है, रशिया कहता भी इतने रशियन बोलने वाले है, यूक्रेनियन नहीं बोलते, आ साडा इलाका है। वो जफ्फू जफ्फी हुई खड़े आ इलाके, तुसीं आयरलैंड तो इंग्लैंड का की झगड़ा है, उत्थे भी आई झगड़ा है, पैलेस्टीन का इजराइल का की झगड़ा, उत्थे भी आ झगड़ा है। झगड़े बड़े कॉम्प्लीकेटिड इशू है, तो वे मुल्कों के सूबों के झगड़े है, दो भरावान का झगड़ा जिथे मुश्तरका खाता आ जाए जिन्होंने ज्वाइंट अकाउंट कहें भी जमीन जी है बजुर्ग छड़ गया दोनों भरावान के सांझे खाते च बोलती है, वह बंटवारा नहीं होंगे। वह बंटवारा अज तक मैं सिरे नहीं चढ़ते देखिया, क्योंकि मुद्दत लग जाऊ डीमार्केट कराने वास्ते। भरा कह दें भी मैं तो सड़क के नाल जी लगती जमीन वो कीमत होर है, आ पासे वाली पिछे वाली जमीन होर है। अगर इस मुद्दे पर आ जाइए तो दिल्ली के बराबर जी जमीन लगती है उस जमीन की कीमत कुछ होर है, तो जी सा जमीन राजस्थान के नाल लगती है अबोहर फाजिलका की वो जमीन कुछ होर है। वो मंगते साढ़े वाला इलाका छोड़ो, गुड़गांव छोड़ो, साढ़े वाली जमीन लै लो तो गुड़गांव छोड़ दो। सो बड़े कॉम्प्लीकेटिड इशू है। मुद्दा अज आ होना चाहिए भी
ਦੋਨਾਂ ਸੂਬਿਆਂ ਦੇ ਜਿਹੜੀ ਜਨਤਾ ਹੈ ਉਹਦੀ ਬਿਹਤਰੀ ਬੈਟਰ ਲਿਵਿੰਗ ਕੰਡੀਸ਼ਨ ਰੈਵਨਿਊ ਜਨਰੇਟ ਹੋਵੇ ਦੇਸ਼ ਦੇ ਸਰਮਾਏ ਦੇ ਵਿੱਚ ਆਪਾਂ ਇਜਾਫਾ ਕਰ ਸਕੀਏ ਭਾਈਚਾਰਕ ਸਾਂਝ ਬਣਾ ਕੇ ਰੱਖੀਏ ਅਤੇ ਭਾਈਚਾਰਕ ਤਰੀਕੇ ਨਾਲ ਆਪਸ 'ਚ ਬੈਠ ਕੇ ਇਹਨਾਂ ਮੁੱਦਿਆਂ ਦੇ ਫੈਸਲੇ ਹੋਣੇ ਚਾਹੀਦੇ ਹੈ ਕਿਉਂਕਿ ਜਦੋਂ ਆ ਬਖੇੜਾ ਖੜਾ ਹੋਇਆ ਸੀਗਾ 1966 ਦੇ ਅੰਦਰ ਉਹ ਸਮੇਂ ਦੀ ਗੱਲ ਅਤੇ ਅੱਜ ਦੀ ਗੱਲ 'ਚ ਬਹੁਤ ਵੱਡਾ ਫਰਕ ਹੈ। ਅਸੀਂ ਕਹਿਣ ਨੂੰ ਪੰਜਾਬ ਨੂੰ ਵੱਡਾ ਭਰਾ ਕਹਿੰਦੇ ਹਾਂ ਕਿਉਂਕਿ ਸਾਡੇ ਕੋਲ 60% ਜ਼ਮੀਨ ਆਈ, 40% ਉਹਨਾਂ ਕੋਲ ਗਈ, ਪਰ ਅੱਜ ਉਹਨਾਂ ਦਾ ਰੈਵਨਿਊ ਜਿਹੜੀ ਜਨਰੇਸ਼ਨ ਹੈ ਉਹਨਾਂ ਦੀ ਜ਼ਿਆਦਾ ਹੈ ਬਿਕੋਜ਼ ਦੇ ਆਰ ਸਿਟਿੰਗ ਇਨ ਦਾ ਨੈਸ਼ਨਲ ਕੈਪੀਟਲ ਰੀਜਨ। ਇੱਕ ਤਿਹਾਈ ਹਰਿਆਣਾ, ਦੇਖੋ ਕਿੱਡੀ ਵੱਡੀ ਗੱਲ ਹੈ, ਇੱਕ ਤਿਹਾਈ ਹਰਿਆਣਾ ਨੈਸ਼ਨਲ ਕੈਪੀਟਲ ਰੀਜਨ ਦਿੱਲੀ ਦੇ ਆਲਾ ਦੁਆਲਾ ਹੈ ਜਿੱਥੇ ਕੇਂਦਰ ਸਰਕਾਰ ਉਸ ਫੰਡ 'ਚੋਂ ਡਿਵੈਲਪ ਕਰ ਰਹੀ ਹੈ। ਉਹ ਬੈਨੀਫਿਟ ਅਗਰ ਉਸ ਬੈਨੀਫਿਟ ਨੂੰ ਆਪਾਂ ਕੈਲਕੂਲੇਟ ਕਰੀਏ, ਜਿਹੜੀ ਇੰਡਸਟਰੀ ਹੈ ਜਿਹੜੀ ਗੁੜਗਾਵਾਂ ਆ ਕੇ ਲੱਗੂਗੀ, ਤੁਹਾਡਾ ਖਿਆਲ ਹੈ ਇੱਥੇ ਆ ਕੇ ਮੋਰਿੰਡਾ ਦਾ ਚਲੋ ਫਿਰ ਇੱਥੇ ਨੇੜੇ ਰਹਿ ਗਿਆ, ਕੋਈ ਉੱਥੇ ਹੋਰ ਫਾਜ਼ਿਲਕਾ ਜਾਊਗਾ, ਕੋਈ ਜਾਣਾ ਕਿਸੇ ਨੇ ਕੋਈ ਇੱਧਰਲੇ ਪਾਸੇ ਜਾਊਗਾ ਸਾਡੇ ਜਿਹੜੇ ਦੂਜੇ ਅਨਡਿਵੈਲਪਡ ਏਰੀਆਜ਼ ਹੈ। ਸੋ ਬੜਾ ਕੋਂਪਲੀਕੇਟਿਡ ਇਸ਼ੂ ਹੈ। ਅੱਜ ਅਨਨੈਸੈਸਰਲੀ ਇਸ ਮੁੱਦੇ ਨੂੰ ਛੇੜਿਆ ਗਿਆ, ਨਾ ਤਾਂ ਪਾਣੀਆਂ ਦੀ ਹਾਲਾਤ ਸਭ ਨੂੰ ਪਤਾ ਹੈ, ਨਾ ਹੀ ਚੰਡੀਗੜ੍ਹ ਕਿਤੇ 55 ਸਾਲ ਹੋ ਗਏ, ਅੱਜ ਕਦੋਂ 66 ਦੀ ਗੱਲ ਹੈ, ਅੱਜ 2022 ਦੇ ਵਿੱਚ ਬੈਠੇ ਹਾਂ, ਨਾ ਉਹਨੇ ਕਿਤੇ ਜਾਣਾ, ਨਾ ਪਾਣੀ ਪੰਜਾਬ ਕੋਲ ਹੈ, ਨਾ ਹੀ ਹਿੰਦੀ ਭਾਸ਼ੀ ਇਲਾਕੇ ਜਿਹਨਾਂ ਦੇ ਅੱਜ ਉੱਥੇ ਬੋਲੀ ਜਾਂਦੀ ਹੈ ਵੀ ਹਿੰਦੀ ਭਾਸ਼ੀ ਇਲਾਕਾ ਹਮੇ ਚਾਹੀਏ। ਦੇਖੋ ਬਿਨਾਂ ਸੋਚੇ ਸਮਝੇ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਵਾਲਾ ਜਿਹਾ ਕੰਮ ਅਸੀਂ ਲੀਡਰ ਕਰੀ ਜਾਂਦੇ ਹਾਂ। ਇੱਕ ਪਾਸੇ ਤਾਂ ਅੱਜ ਉੱਥੇ ਹਰਿਆਣਾ ਵਿਧਾਨ ਸਭਾ 'ਚ ਆ ਰਿਹਾ ਵੀ ਸਾਨੂੰ ਹਿੰਦੀ ਬੋਲਣ ਵਾਲੇ ਇਲਾਕੇ ਚਾਹੀਦੇ ਆ, ਦੂਜੇ ਪਾਸੇ ਕਹਿੰਦੇ ਸਾਨੂੰ SYL ਚਾਹੀਦੀ ਹੈ। SYL ਦਾ ਪਾਣੀ ਹੈ ਉਹ ਜਿਹੜਾ ਕਿੱਥੋਂ ਆਊਗਾ ਸਾਹਿਬ? ਉਹ ਪਾਣੀ ਉਹੀ ਹੈ ਜਿਹੜਾ ਉਹ ਹਿੰਦੀ ਭਾਸ਼ੀ ਇਲਾਕਾ ਜਿਹੜੇ ਅਸੀਂ ਟੇਲ ਐਂਡ 'ਤੇ ਬੈਠੇ ਹਾਂ, ਡਿਸਟ੍ਰੀਬਿਊਸ਼ਨ ਚੈਨਲ ਦੇ ਬਿਲਕੁਲ ਟੇਲ 'ਤੇ ਬੈਠੇ ਹਾਂ, ਅਬੋਹਰ ਫਾਜ਼ਿਲਕਾ, ਉਹ ਪਾਣੀ ਸਾਡਾ ਹੈ। ਉਹ ਸਾਡਾ ਹਿੱਸਾ ਕੱਟ ਕੇ ਹਰਿਆਣੇ 'ਚ ਲੈ ਕੇ ਜਾਣੇ, ਦੂਜੇ ਮੂੰਹ ਕਹੀ ਜਾਂਦੇ ਆ ਵੀ ਸਾਨੂੰ ਹਿੰਦੀ ਬੋਲਣ ਇਲਾਕੇ ਸਾਨੂੰ ਚਾਹੀਦੇ। ਸੋ ਆਮ ਬੰਦਾ ਇਹਨਾਂ ਗੱਲਾਂ ਕਰੀ ਗੌਰ ਨਹੀਂ ਕਰਦਾ, ਬਟ ਦੀਜ਼ ਆਰ ਹਾਰਡ ਰਿਐਲਿਟੀਜ਼ ਆਫ ਲਾਈਫ। ਸਮਝ ਲੀਡਰ ਸਮਝਦੇ ਆ ਪਰ ਘੱਟਾ ਪਾਈ ਜਾਂਦੇ ਆ, ਬੋਲੀ ਜਾਂਦੇ ਆ। ਸੋ ਲੋਕਾਂ ਦਾ ਪਬਲਿਕ ਜਿਹੜੀ ਹੈ, ਚਾਹੇ ਹਰਿਆਣੇ ਦੀ ਹੈ ਚਾਹੇ ਪੰਜਾਬ ਦੀ ਹੈ, ਉਹਨਾਂ ਦਾ ਮੰਨਣਾ ਹੈ ਕਿ ਤੁਸੀਂ ਸਾਡੀ ਭਾਈਚਾਰਕ ਸਾਂਝ ਬੜੀ ਮੁਸ਼ਕਲਾਂ ਨਾਲ ਬਣੀ ਹੈ ਇੱਥੇ ਸਿੰਘੂ ਅਤੇ ਟਿੱਕਰੀ ਬਾਰਡਰ ਦੇ ਉੱਤੇ, ਬੜਾ ਬੱਚੇ ਭਾਈਚਾਰਾ ਵਧਿਆ ਪੰਜਾਬ ਹਰਿਆਣਾ ਦੁਬਾਰਾ ਤੋਂ ਇੱਕ ਛੋਟੇ ਭਾਈ ਵੱਡੇ ਭਾਈ ਵਾਲੀ ਪੋਜੀਸ਼ਨ 'ਚ ਪਹੁੰਚਿਆ, ਉਹਨੂੰ ਬਣਾ ਕੇ ਰੱਖੀਏ, ਲੀਡਰੀ ਨਾ ਛਾਂਟੋ। ਦੋਨੋਂ ਸਟੇਟਸ ਦੇ ਲੀਡਰ ਹੈ, ਦੇ ਆਰ ਫੋਲੋਇੰਗ ਪ੍ਰੇ ਟੂ ਦਾ ਡਿਜ਼ਾਈਨਸ ਆਫ ਦਾ ਸੈਂਟਰਲ ਗਵਰਨਮੈਂਟ। ਨਾ ਕਿਸੇ ਨੇ ਸੈਂਟਰਲ ਸਰਵਿਸ ਰੂਲ ਮੰਗੇ, ਧੱਕੇ ਨਾਲ ਲਿਆ ਕੇ ਉਸ ਚਿੰਗਾਰੀ ਲਾ ਤੀ, ਅੱਗ ਲਾ ਤੀ, ਉਹਦੇ ਬਾਅਦ ਸ਼੍ਰੀ ਮਾਨ ਜੀ ਕੰਧ 'ਤੇ ਅਸੀਂ ਲੜੀ ਜਾਂਦੇ ਹਾਂ, ਉਹ ਵੱਡੇ ਤਮਾਸ਼ਾ ਦੇਖੀ ਜਾਂਦੇ। ਸਰ, ਪੰਜਾਬ ਕਾਂਗਰਸ ਦੀ ਬਾਤ ਕਰੇ, ਅਧਿਅਕਸ ਦਾ ਚੈਨ ਅਜੇ ਤੱਕ ਨਹੀਂ ਹੋ ਪਾਇਆ ਹੈ, ਕਿਆ ਲੱਗਦਾ ਹੈ ਕਿ ਕੈਸਾ ਅਧਿਅਕਸ ਜੋ ਹੈ ਪੰਜਾਬ ਨੇ ਹੋਣਾ ਚਾਹੀਏ? ਇਹ ਫੈਸਲਾ ਮੈਂ ਸਮਝਦਾ ਵੀ ਸਾਡੇ ਜਿਹੜੇ ਸੈਂਟਰਲ ਲੀਡਰਸ਼ਿਪ ਹੈ ਉਹਨਾਂ ਨੇ ਕਰਨਾ ਅਤੇ ਸੋਚ ਸਮਝ ਕੇ ਕਰਨਗੇ। ਜਿਹੜਾ ਪਹਿਲਾਂ ਘਟਨਾ ਵਾਪਰੀਆਂ ਉਹਨਾਂ ਸਾਰਿਆਂ ਨੂੰ ਧਿਆਨ 'ਚ ਰੱਖ ਕੇ ਇਸ ਮੌਕੇ 'ਤੇ ਜਦੋਂ ਚੇਂਜ ਕੀਤੇ ਗਏ, ਸਿੱਧੂ ਸਾਹਿਬ ਨੂੰ ਲੈ ਕੇ ਆਇਆ ਗਿਆ, ਫਿਰ ਚੀਫ ਮਿਨਿਸਟਰ ਚੇਂਜ ਕੀਤੇ ਗਏ, ਉਹਦੇ ਬਾਅਦ ਇਲੈਕਸ਼ਨ 'ਚ ਜਿਹੜੇ ਰਿਜ਼ਲਟ ਆਏ ਹੈ, ਇਹਨਾਂ ਸਾਰੀਆਂ ਗੱਲਾਂ ਨੂੰ ਨਿਗਾਹ 'ਚ ਰੱਖ ਕੇ ਫੈਸਲਾ ਲੈਣਗੇ। ਪਰ ਜਿੱਥੇ ਤਾਈਂ ਲੀਡਰਸ਼ਿਪ ਅਬਿਲਿਟੀਜ਼ ਦੀ ਲੋੜ ਹੈ, ਸਾਡੇ ਕੋਲ ਆਈ ਥਿੰਕ ਵੀ ਹੈਵ ਪ੍ਰੋਬਲਮ ਆਫ ਪਲੈਂਟੀ, ਨੋਟ ਅ ਪ੍ਰੋਬਲਮ ਆਫ ਵੀ ਸਾਡੇ ਕੋਲ ਲੀਡਰ ਹੈ ਨਹੀਂ, ਸਾਡੇ ਕੋਲ ਬਾਹਲੇ ਲੀਡਰ ਹੈ। ਉਹਨਾਂ 'ਚੋਂ ਕਿਸ ਤਰ੍ਹਾਂ ਛਾਂਟ ਬੂਝ ਕੇ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕੇ, ਉਹ ਜਿਹਾ ਇੱਕ ਲੀਡਰ ਚਾਹੀਦਾ, ਸੂਝ ਬੂਝ ਵਾਲਾ ਮਚਿਓਰ ਲੀਡਰਸ਼ਿਪ। ਬਿਕੋਜ਼ ਅੱਜ ਪੰਜਾਬ ਦੇ ਸਾਹਮਣੇ ਇੱਕ ਬੜੀ ਚੁਣੌਤੀ ਆਣ ਬਣੀ ਪਈ ਹੈ, ਇਕੱਲੇ ਪਾਕਿਸਤਾਨ ਦੀ ਨਹੀਂ, ਕੇਂਦਰ ਸਰਕਾਰ ਵੀ ਮਤਰੇਈ ਮਾਲਾ ਵਿਵਹਾਰ ਜਿਹੜਾ ਪੰਜਾਬ ਦੇ ਨਾਲ ਹੁੰਦਾ ਰਿਹਾ, ਅਤੇ ਹੁਣ ਜਿਸ ਤਰ੍ਹਾਂ GST ਦੇ ਇਸ਼ੂ ਆ ਜਾਣੇ ਹੈ, ਹੁਣ ਜੁਲਾਈ ਦੇ ਅੰਦਰ ਖਤਮ ਹੋ ਜਾਣਾ ਜਿਹੜਾ 5 ਸਾਲ ਦਾ ਅਨਾਊਂਸਮੈਂਟ ਪੀਰੀਅਡ ਸੀਗਾ, ਉਹਦੇ ਬਾਅਦ ਅਗਰ ਕੇਂਦਰ ਸਰਕਾਰ ਨਹੀਂ ਉਸ ਪਾਸੇ ਗੌਰ ਕਰਦੀ ਤਾਂ ਪੰਜਾਬ ਦਾ ਬਣੂਗਾ ਕੀ ਫਾਈਨੈਂਸ਼ਲੀ? ਉਹਨਾਂ ਗੱਲਾਂ 'ਤੇ ਗੌਰ ਕਰਨ ਦੀ ਜ਼ਰੂਰਤ ਹੈ, ਉਹਨੂੰ ਦੇਖ ਕੇ ਫੈਸਲਾ ਸਾਡੀ ਕੇਸਲ ਟੂ ਲੀਡਰਸ਼ਿਪ ਦੇ ਲਈ। ਲੇਕਿਨ ਪਿਛਲੇ ਦਿਨ ਜਿਸ ਤਰੀਕੇ ਸੇ ਕਾਂਗਰਸ ਨੇ ਆਪ ਖਿਸਤਾਨ ਰਹੀ ਹੈ, ਐਸੇ ਮੇਂ ਕਾਂਗਰਸ ਕੀ ਨਹੀਂ ਆ ਪੰਜਾਬ ਕੇ ਅੰਦਰ ਕੋਈ ਪਾਲ ਲਗਾਉਂਦੀ? ਮੈਨੂੰ ਕਹਿਣਾ ਇਹੋ ਜਿਹਾ ਕੋਈ ਲੀਡਰ ਚਾਹੀਦਾ ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕੇ, ਵੱਡੇ ਜਿਗਰੇ ਵਾਲਾ ਬੰਦਾ ਚਾਹੀਦਾ ਜਿਹੜਾ ਆਪਣੀ ਮੈਂ 'ਚੋਂ ਬਾਹਰ ਨਿਕਲ ਕੇ ਆਵੇ, ਸਾਰਿਆਂ ਦੀ ਗੱਲ ਕਰੇ ਅਤੇ ਕਾਂਗਰਸ ਦੀ ਗੱਲ ਕਰੇ, ਉਹ ਜਿਹਾ ਬੰਦਾ ਪੰਜਾਬ ਕਾਂਗਰਸ ਨੂੰ ਅੱਜ ਚਾਹੀਦਾ। ਲੇਕਿਨ ਕਾਂਗਰਸ ਮੇਂ ਤਾਂ ਆਪ ਸਿੱਖਿਸਤਾਨ ਜੋ ਹੈ ਪਹਿਲੇ ਸੇ ਹੀ ਚੱਲ ਰਹੀ ਹੈ, ਐਸਾ ਕੌਨ ਸਾ ਨਾਮ ਆਪ ਸੁਝਾਵ ਦੇਂਗੇ ਜਾਂ ਪਾਰਟੀ ਆਪਕੇ ਨਾਮ ਪਰ ਵੀ ਚਰਚਾ ਜੋ ਹੈ ਉਹ ਕਰ ਰਹੀ ਹੈ? ਕਿ ਮੈਂ ਜਿੱਥੇ ਤਾਈਂ ਮੇਰਾ ਸਵਾਲ ਹੈ, ਮੈਂ ਐਕਟਿਵ ਪੋਲੀਟਿਕਸ 'ਚੋਂ ਬਾਹਰ ਹਾਂ, ਨਾ ਹੀ ਤਾਂ ਮੇਰੇ ਕੋਲ ਕੋਈ ਵਿਚਾਰ ਕਰ ਰਿਹਾ, ਨਾ ਹੀ ਕੋਈ ਮੇਰੇ ਤੋਂ ਵਿਚਾਰ ਮੰਗ ਰਿਹਾ। ਅਗਰ ਕੋਈ ਵਿਚਾਰ ਮੇਰੇ ਪੁੱਛਣਗੇ ਮੈਂ ਆਪਣਾ ਵਿਚਾਰ ਜ਼ਰੂਰ ਕਨਵੇ ਕਰ ਦੂੰਗਾ,
पर मोटी जी गल है मेरी समझ जी आ रही है भी सारे नाल लैके चलन वाला अज बंदा ऑफ इंटैग्रिटी जिहड़ा कल जाके सरकार दे सामने गोडियां ना टेक देवे इहदियां कमजोरियां फड़ के उन्हां नूं ओहदी बांह ना मरोड़ी जा सके इह जे बंदे नूं अगे करन दी लोड़ सर। नवजोत सिंह सिद्धू दोबारा जो है एक्टिव नजर आ रहे हैं, कैसे देख रहे? देखो पार्टी दे हरेक वर्कर नूं एक्टिव होना पऊगा, चाहे बहुत वड्डा झटका लगे सानूं इलैक्शनां दे अंदर उस पार्टी नूं, वर्कर बड़ा अपने आप नूं डीमोरलाइज महसूस कर रहे हैं इन हालातां च, लीडरां नूं तां सारिआं नूं निकलना पऊगा, जाके उन्हां दी बांह फड़ीए उन्हां नाल खड़ीए, बड़ा अच्छा कदम है, जिते कितें भी धक्का होया जाके खड़ रहे, दूजे लीडर्स नूं भी चाहिए जाके इत्थे दिल्ली परिक्रमा ना करन, उत्थे जाके फील्ड च काम करन, साडी सब तों वड्डी कमजोरी आपां इस गल ते आ गए इशू आ गया। दो किस्म दे लीडर है, एक ओह लीडर है जिहड़े लोकां च विचरदे है, एक ओह लीडर है जिहड़े लीडरशिप कोल विचरदे है दिल्ली दे अंदर, ਉਹ ਦਿੱਲੀ ਵਾਲੇ ਲੀਡਰਾਂ ਨੂੰ ਛੱਡ ਕੇ ਪਬਲਿਕ 'ਚ ਜਿਹੜੇ ਵਿਚਰਦੇ ਲੀਡਰਾਂ ਨੂੰ ਉਹਨਾਂ ਨੂੰ ਸਾਹਮਣੇ ਰੱਖ ਕੇ ਫੈਸਲਾ ਲਿਆ ਜਾਵੇ ਤਾਂ ਮੈਂ ਸਮਝ ਲਾਂ ਵੀ ਕਾਂਗਰਸ ਕਾਮਯਾਬ ਹੋ। ਪਿਛਲੇ ਦਿਨੋਂ ਆਪਣੇ G23 ਕੇ ਨੇਤਾ ਬਾਤ ਰੱਖੀ ਥੀ, ਕਿਆ ਕਹਿੰਗੇ ਕਿ ਕਾਂਗਰਸ ਸੇ ਜੋ G23 ਕੇ ਨੇਤਾ ਹੈ ਉਹ ਕਹੀਂ ਨਾ ਕਹੀਂ ਕਾਂਗਰਸ ਕੋ ਖਤਮ ਕਰਨੇ ਕੀ? ਨਹੀਂ ਮੈਂ ਕਿਸੇ ਕੋ ਖਤਮ ਕਰਨੇ ਕੀ ਨਹੀਂ, ਉਨਕਾ ਆਪਣਾ ਏਜੰਡਾ ਹੋਗਾ, ਪਰ ਜਿਹੜੀ ਗੱਲ ਸਾਰਿਆਂ ਦੇ ਧਿਆਨ ਕੇਂਦਰ ਲੀਡਰਸ਼ਿਪ ਨੂੰ, ਦੇਖੋ ਇੱਕ ਹੁੰਦਾ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਅਤੇ ਜਿਸ ਤਰ੍ਹਾਂ ਸਾਡੇ ਤਾਂ ਬਾਣੀ 'ਚ ਵੀ ਲਿਖਿਆ ਵੀ ਨਿੰਦਕ ਨੇੜੇ ਰੱਖੀਏ, ਗੁਰੂ ਮਹਾਰਾਜ ਨੇ ਕਿਹਾ ਸੀਗਾ ਵੀ ਨਿੰਦਕ ਨੇੜੇ ਰੱਖੀਏ, ਨਿੰਦਕ ਨੇੜੇ ਰੱਖਣੇ ਚਾਹੀਦੇ ਆ, ਉਹਨਾਂ ਦੀ ਸੁਣਨੀ ਵੀ ਚਾਹੀਦੀ ਹੈ, ਕ੍ਰਿਟੀਸਿਜ਼ਮ ਵੀ ਹੈਲਦੀ ਕ੍ਰਿਟੀਸਿਜ਼ਮ ਵੀ ਸੁਣਨਾ ਚਾਹੀਦਾ, ਪਰ ਇੰਨਾ ਵੀ ਨਹੀਂ ਵੀ ਤੁਸੀਂ ਸਿਰ 'ਤੇ ਬਿਠਾ ਲਓ। ਲੀਡਰਸ਼ਿਪ ਐਬਿਲਿਟੀ ਆਹ ਵੀ ਹੈ ਵੀ ਉਹ ਹਰੇਕ ਬੰਦੇ ਨੂੰ ਆਪਣੀ ਜਗ੍ਹਾ 'ਤੇ ਰੱਖੇ, ਸਿਰ 'ਤੇ ਨਾ ਬਿਠਾ ਲਵੇ, ਉਹਨੂੰ ਆਪਣੇ ਦਰਜੇ 'ਤੇ ਰੱਖੇ। ਸਿਰਫ ਰੌਲਾ ਪਾਉਣ ਵਾਲਾ ਵੱਡਾ ਲੀਡਰ ਨਹੀਂ ਹੁੰਦਾ, ਦੇਰ ਇਜ਼ ਅ ਸਾਇਲੈਂਟ ਮੈਜੋਰਿਟੀ ਆਫ ਕਾਂਗਰਸਮੈਨ, ਜਿਹੜਾ ਵਿਚਾਰਾ ਬੂਥ ਸੰਭਾਲੀ ਬੈਠਾ ਹੈ, ਜਿਹੜਾ ਕਾਂਗਰਸ ਦਾ ਝੰਡਾ ਲਈ ਬੈਠਾ ਹੈ, ਸਿਰ ਫੁੜਾ ਰਿਹਾ, ਖੂਨ ਪਸੀਨਾ ਆਪਣਾ ਪਾਰਟੀ ਵਾਸਤੇ ਬਹਾ ਰਿਹਾ, ਉਹ ਕਾਂਗਰਸ ਪ੍ਰੈਜੀਡੈਂਟ ਦੇ ਨਾਲ ਖੜਾ, ਕਾਂਗਰਸ ਆਈਡੀਓਲੋਜੀ ਦੇ ਨਾਲ ਖੜਾ ਹੈ। ਸੋ ਇਸ ਕਰਕੇ ਮੇਰੀ ਤਾਂ ਇਹੀ ਬੇਨਤੀ ਸੀਗੀ ਵੀ ਇਹਨਾਂ ਲੋਕਾਂ ਨੂੰ ਠੀਕ ਹੈ ਇਹਨਾਂ ਨਾਲ ਗੱਲ ਕਰੋ, ਬਟ ਟੂ ਅ ਸਰਟਨ ਐਕਸਟੈਂਟ, ਆ ਨਾ ਹੋਵੇ ਵੀ ਕਾਂਗਰਸ ਪ੍ਰੈਜੀਡੈਂਟ ਦੀ ਪ੍ਰੈਜੀਡੈਂਟਸ਼ਿਪ ਦੀ ਜਿਹੜੀ ਗਰਿਮਾ ਉਸ ਅਪੋਜੀਸ਼ਨ ਦੀ, ਉਹਨੂੰ ਠੇਸ ਨਾ ਲਾ ਦੇਣਾ, ਲੋਕ ਚਾਰ ਬੰਦੇ ਇਕੱਠੇ ਹੋ ਕੇ ਰੌਲਾ ਪਾ ਕੇ ਬਾਹਰ ਆ ਕੇ ਬਗਲਾ ਮਾਰਨ ਵੀ ਅਸੀਂ ਦੇਖੋ ਜੀ ਸਾਡੇ ਨਾਲ ਗੱਲ ਹੋ ਰਹੀ ਹੈ ਸਾਡੇ ਨਾਲ ਸਮਝੌਤੇ ਨੇ, ਨਹੀਂ ਸਾਹਿਬ, ਕਾਂਗਰਸ ਪਾਰਟੀ ਸਮੁੰਦਰ ਹੈ, ਪਤਾ ਨਹੀਂ ਇਹਦੇ ਵਿੱਚੋਂ ਕਿੰਨੇ ਆਏ ਕਿੰਨੇ ਚਲੇ ਗਏ, ਇਹ ਇੱਥੇ ਸਾਡੀ ਪਾਰਟੀ ਇੱਥੇ ਕਾਮਯਾਬੀ ਨਾਲ ਖੜੀ ਹੈ ਅਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ ਕਾਮਯਾਬੀ ਹੋਊਗੀ। ਵਰਕਰ ਜਿਹੜਾ ਹੈ ਕਾਂਗਰਸ ਲੀਡਰਸ਼ਿਪ ਦੇ ਨਾਲ ਖੜਾ ਹੈ, ਦੇਅਰ ਇਜ਼ ਡਿਸਗ੍ਰੈਂਟਲਡ ਐਲੀਮੈਂਟ, ਉਹਦੇ ਵਿੱਚ ਵੀ ਕਈ ਹੈ ਕਿਸਮ ਦੇ, ਦੇ ਆਰ ਟੋਟਲੀ ਓਪਰਚੁਨਿਸਟਿਕ, ਜਿਹੜੇ ਰਾਜ ਸਭਾ 'ਚ ਸਾਰਾ ਟਾਈਮ ਕੱਢਤਾ, ਅਤੇ ਕਈ ਲੀਡਰ ਹੈ ਜਿਹਨਾਂ ਦੀ ਜਨ ਨਾਇ ਸੁਣਨੀ ਚਾਹੀਦੀ ਹੈ, ਜਿਸ ਤਰ੍ਹਾਂ ਜਿੰਨੇ ਮੈਂ ਦੇਖਦਾ ਵੀ ਹੁੱਡਾ ਸਾਹਿਬ ਹੈ, ਇਜ਼ ਅ ਪੀਪਲਸ ਮੈਨ, ਲੋਕਾਂ 'ਚ ਨਿਕਲ ਕੇ ਆਏ ਹੈ, ਲੋਕਾਂ ਫੋਲੋਇੰਗ ਹੈ, ਉਹਨਾਂ ਤੋਂ ਰਾਏ ਲਓ, ਬਟ ਨੋਟ ਐਵਰੀ ਇੱਕਾ ਦੁੱਕਾ ਖੜਾ ਹੋ ਕੇ ਆ ਕੇ ਅਤੇ ਰਾਏ ਦੇਣ ਲੱਗ ਜਾਏ, ਨਹੀਂ ਸਾਹਿਬ, ਦੈਟਸ ਆਈ ਥਿੰਕ ਆਮ ਵਰਕਰ ਦੀ ਤੋਹੀਨ ਹੁੰਦੀ ਉਹਦੇ 'ਚ। ਪੰਜਾਬ ਮੇ ਚੁਣਾਵ ਹੋਏ, ਕਾਂਗਰਸ ਕੋ ਹਾਰ ਕਰ ਪੜੀ, ਵਹੀ ਅਬ ਹਿਮਾਚਲ ਮੇ ਚੁਣਾਵ ਹੋਏ, ਗੁਜਰਾਤ ਮੇ ਚੁਣਾਵ ਹੋਏ, ਕਿਆ ਕਾਂਗਰਸ ਕੋ ਦਮਖਮ ਕੇ ਸਾਥ ਜੋ ਹੈ ਚੁਣਾਵ ਲੜਨੇ ਕੀ ਆਵਸ਼ਕਤਾ ਹੈ? ਬਿਲਕੁਲ, ਅਭੀ ਸੇ ਹੀ ਤਿਆਰੀ ਕਰਨੀ ਪਊਗੀ, ਕਰਨੀ ਚਾਹੀਦੀ ਹੈ, ਕਿਉਂਕਿ ਦੇਖੋ ਮੈਂ ਪਹਿਲਾਂ ਵੀ ਇਹ ਉਦਾਹਰਨ ਦੇ ਕੇ ਹਟਿਆ ਵੀ ਅਗਰ 1962 ਦੇ ਅੰਦਰ ਚਾਈਨਾ ਹਮਲਾ ਨਾ ਕਰਦਾ, ਚਾਹੇ ਸਾਡੇ ਜਵਾਨਾਂ ਦੀ ਜਾਨਾਂ ਗਈਆਂ, ਸਾਡਾ ਨੁਕਸਾਨ ਹੋਇਆ, ਪਰ ਉਹਦੇ ਨਾਲ ਸਾਨੂੰ ਅਕਲ ਆ ਗਈ, ਅਸੀਂ 1965 ਵਾਸਤੇ ਤਿਆਰ ਸੀਗੇ, ਜੇ ਪਾਕਿਸਤਾਨ ਨੇ ਸਿਰ ਕੱਢਿਆ ਅਤੇ ਉਹਨਾਂ ਨੂੰ ਢੁੱਕਵਾਂ ਜਵਾਬ ਦਿੱਤਾ ਅਤੇ ਉਹਨਾਂ ਨੂੰ ਖੇਰੂ ਖੇਰੂ ਕਰਕੇ ਛੱਡਤਾ ਸੀ। ਉਸੇ ਤਰ੍ਹਾਂ ਹੀ ਅੱਜ ਪੰਜਾਬ ਦੇ ਅੰਦਰ ਬਹੁਤ ਸਾਡੇ ਵਰਕਰਾਂ ਨੂੰ, ਪਾਰਟੀ ਨੂੰ ਝਟਕਾ ਲੱਗਿਆ, ਬਟ ਇਸ ਤੋਂ ਸਬਕ ਲੈ ਕੇ ਸਾਨੂੰ ਹਿਮਾਚਲ ਦੀ ਤਿਆਰੀ ਹੁਣੇ ਤੋਂ ਕਰਨੀ ਚਾਹੀਦੀ ਹੈ, ਕਰ ਵੀ ਰਹੀ ਹੈ। ਮੈਂ ਅੱਜ ਵੀ ਅਖਬਾਰਾਂ 'ਚ ਦੇਖਿਆ ਵੀ ਪਾਰਟੀ ਜਿਹੜੇ ਹੈ ਉਹਨਾਂ ਨੇ ਬੁਲਾਇਆ, ਲੀਡਰਸ਼ਿਪ ਸਲਾਹ ਚੱਲ ਰਹੀ ਹੈ, ਸੋ ਮੈਨੂੰ ਲੱਗਦਾ ਅੱਛੇ ਨਤੀਜੇ ਆਉਣਗੇ, ਤਕੜੇ ਹੋ ਕੇ, ਚਾਹੇ ਹਿਮਾਚਲ ਹੈ, ਚਾਹੇ ਪੰਜਾਬ ਦੇ ਪਾਰਲੀਮੈਂਟ ਸੰਗਰੂਰ ਦਾ ਇਲੈਕਸ਼ਨ ਆ ਜਾਣਾ, ਬਾਈ ਇਲੈਕਸ਼ਨ, ਕਾਰਪੋਰੇਸ਼ਨ ਦੇ ਕਈਆਂ ਦੇ ਇਲੈਕਸ਼ਨ ਆ ਜਾਣੇ ਹੈ, ਅੰਮ੍ਰਿਤਸਰ, ਜਲੰਧਰ ਵਗੈਰਾ ਦੇ, ਅਤੇ ਉਹਨਾਂ ਸਾਰਿਆਂ ਦੀ ਤਿਆਰੀ ਹੁਣੇ ਨਾਲ ਕਰ ਲੈਣੀ ਚਾਹੀਦੀ। ਸਰ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੀ, ਕੈਸੇ ਦੇਖ ਰਹੇ ਹੋ? ਲਗਾਤਾਰ ਲੋ ਐਂਡ ਆਰਡਰ ਪਰ ਸਵਾਲ ਖੜੇ ਹੋ ਰਹੇ ਹੈ। ਸੀਰੀਅਸ ਇਸ਼ੂ ਹੈ ਸਾਹਿਬ, ਪਰ ਅਜੇ ਬੜਾ ਛੇਤੀ ਹੈ, ਹੁਣੇ ਜੁੰਮਾ 'ਚ 4 ਰੋਜ਼ ਇਹਨਾਂ ਨੂੰ ਹੋਏ ਹੈ ਸਰਕਾਰ 'ਚ ਆਏ ਹੈ, ਬਟ ਮੈਂ ਇੰਨਾ ਹੀ ਉਮੀਦ ਕਰੂੰਗਾ ਇਹਨੂੰ ਗੰਭੀਰਤਾ ਨਾਲ ਲੈਣਗੇ ਮਾਨਯੋਗ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ, ਉਹਨਾਂ ਨੇ ਆਲਰੇਡੀ ਅੱਜ ਮੈਨੂੰ ਪਤਾ ਲੱਗਿਆ ਵੀ ਸਾਰੇ SSPs ਨੂੰ ਬੁਲਾ ਰੱਖਿਆ, ਪਰ ਜ਼ਿਆਦਾ ਸਮਾਂ ਲੋਕਾਂ ਨੇ ਨਹੀਂ ਦੇਣਾ, ਦੈਟ ਇਜ਼ ਹਨੀਮੂਨ ਪੀਰੀਅਡ, ਇਜ਼ ਆਲ ਫਾਈਨ,
बट उन्होंने अपनी लीडरशिप जी कंट्रोल है अपने हाथ से लेना पेगा। बेलगाम जोड़े हुए फिरते हैं थां थां ट्रक यूनियन झगड़े आ रहे हैं, मैं तो साढ़े अपने इलाके बोर से देख रहा भी कल आपस से छितरों छितरे हो जाते हैं जोड़े आम आदमी पार्टी वाले। लोगों ने बदलाव आ बदलाव मंगया सगा आ इनकलाब मंगया सगा जोड़ा आ दिखा रहे हैं हरेक थान जाके कितने म्यूनसपैलिटिया से कब्जे हो रहे हैं कितने ट्रक यूनियन बनाई जा रही हैं जड़िया उदो डिसबैंड कीतियां सगिया यह जड़िया लोगों का आम आदमी पार्टी का मनु एदा कोई नहीं मन तो लोगों का लोकतंत्र तो विश्वास उठ जूगा भी यह तो सारे एक वर्ग ही है। सो इस करके चाहिए भी चीफ मिनिस्टर साहब का ध्यान रखें।